बदलिया जमाना हो बदलिया जमाना बदलिया जमाना हाँ हाँ बदलिया जमाना बदलिया जमाना हो बदलिया जमाना बदलिया जमाना हाँ हाँ बदलिया जमाना अगरा दे जंतर ने गिनती दे मंतर ने अगरा दे जंतर ने गिनती दे मंतर ने खोलिया खजाना हाँ हाँ खोलिया खजाना बदलिया जमाना हाँ हाँ बदलिया जमाना रेंदे फुटपाथा ते जांदे नहीं जाता ते असी सारे कट्ठे हाँ गमाते बराता ते असी सारे कट्ठे हाँ गमाते बराता ते रेंदे फुटपाथा ते जांदे नहीं जाता ते असी सारे कट्ठे हाँ गमाते बराता ते असी सारे कट्ठे हाँ गमाते लगता है कि कुछ दिनों तक ये सारे लोग काबू में आ ही जाएंगे। दीदी वैसे उन्होंने गलां इतनी जगह पे ठीक ही सीखियां मुश्किल तो सहनी पैंदी है पर असल गल ते है गरीब ते मजदूर लोगों ने रोटी दे चक्कर ते फुर्सत नहीं मिलदी। गल तुहाडी भी बिल्कुल ठीक है लेकिन पढ़ाई तो बिना इन्हां विच ओ विश्वास आ ही नहीं सकता जो कि जुल्म दा सामना करने लिए बहुत जरूरी है या फिर शोषण के खिलाफ बोलने लिए बहुत जरूरी है इसलिए पढ़ाई इन्हां लिए बहुत जरूरी है। जी हां बीबिया जनानिया ने इन्हां नूं इह डर है कितने पढ़ाई दे चक्कर विच ओह मैडम इन्हां दे बच्चियां नूं ना बिगाड़ देवे। देखो इह सारी मुहिम सरकार चला रही है यानी कि असी लोग चला रहे हैं तुसी लोग बेतड़क होके पढ़ो पढ़ाई विच कोई काटा नहीं जे कोई गड़बड़ लगेगी तो मैं दसांगी पर तुसी खबरा जरूर देंदिया रहना। चंगा मालकन जी राम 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 राम। ऐसी पूरे 5 रुपया दा फर्क 2 किलो दी थां ते 3 किलो दे पैसे लाए हुए ने ते नाले टोटल विच भी एक हासिल का फर्क आ रहा है। ए दुकानदार तो बड़ा बेईमान लगता है। छोटू ऐसे लई मैं तेनू होशियार बनने वास्ते कहनी हाँ ले तू भी वेख लै ते हुणे जाके उस कोलो 5 रुपये लैके आ चल हिसाब हिसाब हुंदा है हमेशा अलर्ट रहना चाहिदा है। खबरदार छोटू जे रेट ते टोटल चेक किते बगैर आया ते मम्मी तुसी छोटू नू इन्ना कम्मा च ट्रेन कर दो कर दियो नी कर दिता है बस जरा जिनी लापरवाही ना वरते तेनु सारे टेबल आंदे ने मैं सुने सी। आज मैं दुकानदार नु वेखना है ओ अगे तो छोटू नाल हेरा फेरी नहीं करेगा बीवी जी मैं हुने ना के जाना है। चल जा नाल है फिर चला जाए। चाचा तू सानू बेवकूफ बनाया है मैं समझा तेरा हिसाब किताब ठीक होएगा पर जदों मैं चेक किया तो पूरे 5 रुपए का फर्क निकलिया। ਯਾ ਛੋਟੂ ਤੂੰ ਹਿਸਾਬ ਚੈੱਕ ਕੀਤਾ ਹੋਰ ਨਹੀਂ ਤੇ ਕੀ ਹੁਣ ਮੈਨੂੰ ਪੰਜਾਬੀ ਹਿੰਦੀ ਅੰਗਰੇਜ਼ੀ ਸਭ ਆਉਂਦੇ ਹੈ ਤੇ ਮੈਨੂੰ ਸਵਾਲ ਵੀ ਆਉਂਦੇ ਹੈ ਤੇ ਮੇਰੇ 5 ਰੁਪਏ ਵਾਪਸ ਕਰ ਬਹੁਤ ਤੀਸ ਮਾਰ ਕੇ ਸਮਝ ਲੈ ਤੂੰ ਆਪਣੇ ਆਪ ਨੂੰ ਹੈ ਲੈ ਕਿੱਥੇ ਫਰਕ ਹੈ ਵਿਖਾ ਮੈਨੂੰ ਇਹ ਦੇਖੋ 2 ਕਿਲੋ ਦਾਲ ਦਿੱਤੀ ਸੀ ਤੇ 3 ਕਿਲੋ ਤੇ ਪੈਸੇ ਲਾਏ ਹਾਂ ਛੋਟੂ ਇਹ ਤਾਂ ਮੇਰੇ ਕੋਲ ਗਲਤੀ ਹੋ ਗਈ ਹੈ ਹਲ ਆਪਣਾ 5 ਰੁਪਏ ਫੜ ਹੁਣ ਤੇ ਮੰਨੇਗਾ ਹੀ ਤੂੰ ਆਪਣੀ ਗਲਤੀ ਪਰ ਜਿਹੜੇ ਪੜ੍ਹੇ ਲਿਖੇ ਨਹੀਂ ਆਉਂਦੇ ਉਹਨਾਂ ਨੂੰ ਤਾਂ ਰੋਜ਼ ਚੂਨਾ ਲਾਂਦਾ ਆਏਗਾ ਉਹ ਜਿਆਦਾ ਚਪੜ ਚਪੜ ਨਹੀਂ ਕਰ ਚੱਲ ਤੋ ਦਫਾ ਜਾ ਚੱਲ ਚਾਚਾ ਕੀ ਗੱਲ ਹੈ ਆਜ ਤੇਰਾ ਮੂੰਹ ਕੁਝ ਠੀਕ ਨਹੀਂ ਲੱਗ ਰਿਹਾ ਕੀ ਦੱਸਾਂ ਪੁੱਤਰ ਹੁਣ ਤਾਂ ਦਿਲ ਕਰਦਾ ਛੇਤੀ ਛੇਤੀ ਪੜ੍ਹ ਲਿਖ ਜਾਵਾਂ ਪੁੱਛ ਨਾਜ ਬੈਂਕ ਚ ਗਿਆ ਤੇ ਕੀ ਹੋਇਆ ਕੀ ਹੋਇਆ ਬੈਂਕ ਚ ਗਿਆ ਸੀ ਪੈਸੇ ਕਢਾਣ ਤੇ ਇੱਕ ਬੰਦੇ ਕੋਲੋਂ ਫਾਰਮ ਭਰਵਾਇਆ ਤਾਂ ਉਹਨੇ 500 ਦੀ ਜਗ੍ਹਾ 5000 ਲਿਖ ਦਿੱਤੇ ਬਸ ਹੋ ਗਿਆ ਕੁੰਡਾ ਤੇ ਕੀ ਹੋਇਆ ਤੂੰ ਦੂਜਾ ਫਾਰਮ ਭਰਵਾ ਲੈਣਾ ਸੀ ਦੂਜਾ ਫਾਰਮ ਭਰਵਾਉਣ ਦਾ ਟਾਈਮ ਕਿੱਥੇ ਸੀ ਬੈਂਕ ਹੀ ਬੰਦ ਹੋ ਗਿਆ ਕੀ ਕਰੀਏ ਚਾਚਾ ਅਨਪੜ੍ਹਾਂ ਨਾਲ ਤਾਂ ਇਹੋ ਜਿਹੀ ਗੱਲਾਂ ਰੋਜ਼ ਹੁੰਦੀਆਂ ਹੈਲੋ ਤੁਹਾਡੀ ਸਾਈਕਲ ਸੀਖ ਕਰ ਦਿੱਤੀ ਹੈ ਸੰਭਾਲੋ।
आ गए तुसी? रानी जी की होया? किन सोचा विच डुबे हो? कुछ भी नहीं, बस ऐसे तरह। कुछ तो है ना, तो पहला दी तरह हंसते हो ना ही गल्लां करते हो, खाना पीना भी उस तरह नहीं। आखिर गल की है दसो भी, मेरे तो कोई गलती हुई? नहीं श्यामा, तेरे तो कोई गलती नहीं हुई, तू रो ना, चुप कर, दसना वा। दरअसल ए गल मनु वारी वारी तीर दी तरह चुभदी है कि मैं पढ़िया क्यों नहीं, ते जदों भी मैं इस गल नूं सोचना हो मेरा कलेजा हिल जांदा है। हुण ते उमरा गुजर गई जी, ते उस वेले तुहाडे हाथ विच भी ते कुछ नहीं सीगा ना। छड्डो भी, जिहड़ी जिंदा गुजरी गुजर गई, हुण जिन्ना चाहो पढ़ लेना सरला दीदी कोलों, तुहाडे नाल मैं भी पढ़ांगी। सच श्यामा? हुण पढ़ लिख के बन जाना बाबू। हुण ते हस पाओ, चलो उठो, उठ के हाथ नूं तो मैं तुहाडे लई चाह बना के लियांदी आ। चंगा। श्यामा, दुनिया बड़ी जालिम है। जदों मैं छोटू शंभू ते कालू नूं वेखना ना, मेरा कलेजा हिल जांदा है। मैनूं अपना बचपन याद आंदा है, मेरा प्यो इन्नी जल्दी ना मरदा ते मेरी मां नूं दूजियां दे घर कम ना करना पैंदा। मैं कहा ना, बीतियां गल्लां नूं याद ना करो, भुल जाओ उहनां नूं। श्यामा, मैं उन सारिया लोका दे दर्द वंडना चाहना जिहड़े मेरे वर्गे ने, ऐसे करके मैं छोटू दे कोल जाना, शंभू नाल गल्लां करना ते रामू दी खैर खैरियत लैना। और एक गल दसां, इन्हां सारियां दे विचों छोटू ने बड़ी चंगी किस्मत पाई है, उहदी बीवी जी ने उहनूं पढ़ाया है ते हुण इह वी पढ़ना चाहुंदे ने, ते मैं सरला दीदी दी हर पासिओं मदद करना चाहना, ते ऐ करके मैनू बड़ा सुख मिलेगा, बड़ा चैन मिलेगा। हुण ते साडी भी दोनों कुड़ियां पढ़नगियां, मैं हर तरह नाल तुहाडे नाल हां, बस तुसी अपना जी छोटा ना करा करो। चलो हुण जरा बाहर घूम आओ, तुहाडा मूड चंगा हो जाएगा, मैं तब तक खाना बनाऊंगी। हौली हौली सब कुछ समझ आ जाएगा। सानू माफ कर दो। स
ਤੁਹਾਡੀ ਅਕਲ ਤੇ ਪੱਥਰ ਪੈ ਗਿਆ ਸੀ ਜਿਹੜੀ ਅਸੀਂ ਤੁਹਾਡੀ ਗੱਲ ਨਹੀਂ ਸੁਣੀ। ਮੈਂ ਤੇ ਐਵੇਂ ਦੀਆਂ ਗੱਲਾਂ ਚਾਹੀਦੀ, ਮੇਰਾ ਤੇ ਬੜਾ ਦਿਲ ਨੇ ਪੜਨ ਦਾ ਭੈਣ ਜੀ। ਸਾਡੇ ਕੋਲ ਗਲਤੀ ਹੋ ਗਈ, ਹੁਣ ਅਸੀਂ ਪਾਣੀ ਸੀ ਸਾਰੇ, ਅਸੀਂ ਸਾਰੇ ਨੇ ਫੈਸਲਾ ਕੀਤਾ ਸੀ ਪੜਾਂਗੇ, ਅਸੀਂ ਪੜਾਂਗੇ, ਸਾਰੇ ਨੇ ਫੈਸਲਾ ਕੀਤਾ ਸੀ ਪੜਾਂਗੇ। ਠੀਕ ਹੈ, ਪੜ੍ਹਾਈ ਦੇ ਨਾਲ ਨਾਲ ਇੱਕ ਔਰਤ ਹੋਣ ਦੇ ਨਾਤੇ ਮੈਂ ਤੁਹਾਨੂੰ ਕੁਝ ਤੁਹਾਡੀ ਸਿਹਤ ਔਰ ਸਫਾਈ ਦੇ ਬਾਰੇ ਵੀ ਗੱਲਾਂ ਦੱਸਣੀਆਂ ਚਾਹੁੰਦੀ ਹਾਂ, ਜੋ ਕਿ ਤੁਸੀਂ ਅੱਗੇ ਜਾ ਕੇ ਕਿਤਾਬਾਂ ਵਿੱਚ ਵੀ ਪੜ੍ਹੋਗੇ। ਜਿਵੇਂ ਕਿ ਸਬਜ਼ੀ ਕੱਟਣ ਤੋਂ ਪਹਿਲਾਂ ਜ਼ਰੂਰ ਧੋ ਲਓ, ਤਾਂ ਕਿ ਜਿਹੜੇ ਵੀ ਸਰੀਰ ਨੂੰ ਤਾਕਤ ਦੇਣ ਵਾਲੇ ਤੱਤ ਨੇ ਨਾ, ਉਹ ਪਾਣੀ ਨਾਲ ਰੁੜ ਨਾ ਜਾਣ। ਫਿਰ ਪਾਣੀ ਨੂੰ ਹਮੇਸ਼ਾ ਉਬਾਲ ਕੇ ਅਤੇ ਛਾਣ ਕੇ ਪੀਓ, ਔਰ ਪਾਣੀ ਹਮੇਸ਼ਾ ਢੱਕ ਕੇ ਰੱਖੋ। ਚੰਗਾ। ਜਦੋਂ ਵੀ ਕਦੇ ਚੋਟ ਲੱਗ ਜਾਏ, ਛੋਟੀ ਮੋਟੀ ਚੋਟ ਨੂੰ ਤੁਸੀਂ ਸਾਫ਼ ਪਾਣੀ ਨਾਲ ਧੋ ਲਓ ਜਾਂ ਫਿਰ ਕਿਸੇ ਲੋਸ਼ਨ ਨਾਲ ਸਾਫ਼ ਕਰ ਲਓ। ਇਸ ਤੋਂ ਇਲਾਵਾ ਜਦੋਂ ਵੀ ਤੁਹਾਡੇ ਘਰ ਦੇ ਸਾਹਮਣੇ ਪਾਣੀ ਇਕੱਠਾ ਹੋਏ, ਉਹ ਇਕੱਠਾ ਨਾ ਹੋਣ ਦਿਓ, ਕਿਉਂਕਿ ਪਾਣੀ ਇਕੱਠਾ ਹੋਏਗਾ ਤਾਂ ਉਹਦੇ ਵਿੱਚ ਮੱਖੀ ਮੱਛਰ ਸਾਰੇ ਪੈਦਾ ਹੋ ਜਾਣਗੇ ਅਤੇ ਮਲੇਰੀਆ ਵਰਗੀਆਂ ਕਈ ਬਿਮਾਰੀਆਂ ਫੈਲਣਗੀਆਂ। ਠੀਕ ਹੈ ਨਾ? ਫਿਰ ਘਰ ਦਾ ਜਿਹੜਾ ਕੂੜਾ ਹੈ ਉਹਦੇ ਲਈ ਜਾਂ ਤਾਂ ਟੋਕਰੀ ਜਾਂ ਬਾਲਟੀ ਦਾ ਇਸਤੇਮਾਲ ਕਰੋ। ਕਿੰਨੀਆਂ ਚੰਗੀਆਂ ਅਤੇ ਫਾਇਦੇ ਦੀਆਂ ਗੱਲਾਂ ਦੱਸ ਰਹੇ ਨੇ ਭੈਣ ਜੀ। ਔਰ ਇੱਕ ਗੱਲ ਹੋਰ, ਤੁਸੀਂ ਸਾਰੇ ਕੰਮ ਨੂੰ ਜਾਂਦੀਆਂ ਹੋ ਨਾ, ਇਹ ਜਿਹੜੇ ਤੁਹਾਡੇ ਨਹੁੰ ਹੁੰਦੇ ਨੇ ਨਾ, ਇਹਨਾਂ ਨੂੰ ਜ਼ਰੂਰ ਕੱਟ ਕੇ ਰੱਖਿਆ। ਬਿਲਕੁਲ ਠੀਕ। ਤੇ ਜਿਹੜੇ ਤੁਹਾਡੇ ਦੰਦ ਨੇ, ਦਾਤਨ ਜਾਂ ਮੰਜਨ ਨਾਲ ਉਹਨੂੰ ਦੋ ਵਾਰ ਸਾਫ਼ ਕਰਿਆ ਕਰੋ, ਹੋ ਸਕੇ ਤਾਂ ਇੱਕ ਵਾਰੀ ਸੌਣ ਤੋਂ ਪਹਿਲਾਂ ਵੀ। ਖਾਣਾ ਜਿਹੜਾ ਤੁਸੀਂ ਖਾਂਦੇ ਹੋ ਉਹ ਬੜਾ ਸਾਦਾ ਤੇ ਘੱਟ ਮਸਾਲਿਆਂ ਵਾਲਾ। ਬਾਕੀ ਤੁਸੀਂ ਬਹੁਤ ਹੀ ਚੰਗੀਆਂ ਗੱਲਾਂ ਦੱਸੀਆਂ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਤਾਂ ਆਪਾਂ ਅੱਗੇ ਪੜਾਂਗੇ। ਠੀਕ ਹੈ, ਦੱਸੋ ਫਿਰ ਮੈਂ ਕੀ ਪੜਾਇਆ ਸੀ। ਅ ਤੋਂ ਅਨਾਰ, ਉਸ ਤੋਂ ਅੱਗੇ ਅੱਗੇ ਪੜਾਂਗੇ, ਔਰ ਅਗਲੀ ਕਲਾਸ ਜਿਹੜੀ ਹੈ ਉਹ ਤਿੰਨ ਦਿਨ ਬਾਅਦ ਫਿਰ ਲਵਾਂਗੇ। ਫਿਰ ਚਲੀਏ, ਸਭ ਕੁਛ ਹੈਗਾ ਮੇਰੇ ਕੋਲ, ਫਿਕਰ ਨਾ ਕਰੋ। ਕਿਤਾਬ ਵੀ ਹੈ, ਸਲੇਟੀ ਵੀ ਹੈ, ਉਹ ਪੜਾਂਗੇ। ਕੀ ਗੱਲ ਹੈ ਸ਼ੰਭੂ ਪੁੱਤਰ? ਨਮਸਤੇ ਚਾਚਾ। ਨਮਸਤੇ ਪੁੱਤਰ, ਕੱਲ ਪੜਨ ਨਹੀਂ ਆਇਆ ਤੇ ਕਾਲੂ ਵੀ ਨਹੀਂ ਆਇਆ? ਕੱਲ ਇੱਥੇ ਬੜੀ ਭੀੜ ਸੀ, ਨਿਕਲਣਾ ਮੁਸ਼ਕਿਲ ਸੀ। ਮੈਂ ਨਹੀਂ ਆਇਆ ਤੇ ਕਾਲੂ ਨੇ ਵੀ ਟਾਲ ਕਰ ਦਿੱਤੀ। ਇਸ ਟਾਈਮ ਉਹ ਰਾਮੂ ਦੇ ਕੋਲ ਗਿਆ ਹੈ। ਵੇਖ ਪੁੱਤਰ, ਇਹ ਸਾਰੀ ਦੁਨੀਆ ਨਸ ਭੱਜ ਰਹੀ ਹੈ ਤੇ ਇਸ ਦੌੜ ਵਿੱਚ ਸ਼ਾਮਿਲ ਰਹਿਣਾ ਪੈਂਦਾ ਹੈ ਤੇ ਸਾਡੇ ਵਰਗੇ ਅਨਪੜ੍ਹ ਗਵਾਰਾਂ ਨੂੰ ਆਪਣੇ ਭਵਿੱਖ ਨੂੰ ਚੰਗਾ ਬਣਾਉਣ ਲਈ ਕੁਛ ਵਕਤ ਜ਼ਰੂਰ ਕੱਢਣਾ ਚਾਹੀਦਾ ਹੈ ਪੜ੍ਹਾਈ ਲਈ। ਤੇ ਪਰਸੋਂ ਜ਼ਰੂਰ ਆਈ ਪੁੱਤਰ, ਤੇ ਨਾਲ ਕਾਲੂ ਨੂੰ ਵੀ ਲੈ ਕੇ ਆਈ। ਠੀਕ ਹੈ, ਮੈਂ ਇਹੋ ਕਹਿਣ ਆਇਆ ਸੀ, ਹੁਣ ਮੈਂ ਚੱਲਣਾ। ਕੰਮ ਕਰ ਕਰਕੇ ਥੱਕ ਹੀ ਜਾਈਦਾ, ਕੰਮ ਜ਼ਿਆਦਾ ਤੇ ਪੈਸੇ ਘੱਟ, ਇਹ ਤੇ ਪਰ ਕੀ ਕਰੀਏ ਹੁਣ, ਕੋਈ ਹੋਰ ਕੁਝ ਆਉਂਦਾ ਜਾਂਦਾ ਵੀ ਤੇ ਨਹੀਂ ਨਾ, ਪੜ੍ਹੇ ਲਿਖੇ ਹੁੰਦੇ ਤਾਂ ਕੁਝ ਕਰਦੇ। ਸੱਚੀ ਕਹਿ ਰਹੀ ਹਾਂ, ਹੁਣ ਤੇ ਮੈਂ ਥੱਕ ਹੀ ਗਈ, ਹੱਡ ਮੇਰੇ ਚੂਰ ਚੂਰ ਹੋ ਗਏ ਨੇ। ਹੁਣ ਤੱਕ ਨਾ ਘਰ ਜਾਣਾ ਹੈ, ਬੀਬੀ ਜੀ ਤੋਂ ਐਡਵਾਂਸ ਮੰਗਿਆ, ਮਨਾ ਹੀ ਕਰ ਦਿੱਤਾ। ਪਰ ਕੀ ਹੋਇਆ, ਵੱਡੇ ਭਰਾ ਦੀ ਕੁੜੀ ਦਾ ਵਿਆਹ ਹੈ, ਜਾਣਾ ਤੇ ਪਏਗਾ ਹੀ। ਮੁੰਡਾ ਕੀ ਕਰਦਾ? ਅਜੇ ਤੇ 10-12 ਸਾਲਾਂ ਦੇ ਨੇ ਮੁੰਡਾ ਤੇ ਕੁੜੀ। ਕਮਾਲ ਹੈ, ਅੱਜ ਕੱਲ ਦੇ ਜ਼ਮਾਨੇ 'ਚ ਬੱਚਿਆਂ ਦਾ ਵਿਆਹ ਜੇਲ੍ਹ ਤੇ ਨਹੀਂ ਜਾਣਾ। ਸਾਡੇ ਪਿੰਡ 'ਚ ਵੀ ਏਦਾਂ ਹੀ ਹੋਇਆ ਸੀ, ਮਾਂ ਪਿਓ ਦੋਵਾਂ ਨੂੰ ਹਥਕੜੀਆਂ ਲੱਗ ਗਈਆਂ। ਤੂੰ ਵੀ ਸੰਭਲ ਕੇ ਜਾਈ, ਵਿਆਹ ਲਈ ਅੱਜ ਕੱਲ ਕੁੜੀ ਦੀ ਉਮਰ 18 ਤੇ ਮੁੰਡੇ ਦੀ 21 ਹੋਣੀ ਜ਼ਰੂਰੀ ਆ। ਛੱਡ ਨੀ, ਸ਼ੇਰਾਂ ਵਿੱਚ ਹੁੰਦਾ ਹੋਏਗਾ, ਪਿੰਡਾਂ ਵਿੱਚ ਕੋਈ ਨਾ ਪੁੱਛਦਾ। ਚੱਲ ਹੁਣ ਛੇਤੀ ਚੱਲ। ਦੀਦੀ ਜੀ, ਸਾਡੀ ਵੱਡੀ ਕੁੜੀ 5 ਸਾਲਾਂ ਦੀ ਹੋ ਗਈ ਹੈ ਤੇ ਉਹਦਾ ਨਾਂ ਸਕੂਲ 'ਚ ਲਿਖਾਉਣਾ ਚਾਹੁੰਦੇ ਹਾਂ। ਇਹ ਤਾਂ ਬਹੁਤ ਚੰਗੀ ਗੱਲ ਹੈ, ਤੁਸੀਂ ਇਸ ਤਰ੍ਹਾਂ ਕਰੋ ਕਿ ਉਹਨੂੰ ਦਾਖਲੇ ਤੋਂ ਪਹਿਲਾਂ ਥੋੜ੍ਹੀ ਬਹੁਤ ਗਿਣਤੀ ਸਿਖਾ ਲਓ, ਔਰ ਘਰ ਵਿੱਚ ਕੱਕਾ ਖੱਖਾ ਵੀ ਸਿਖਾ ਲਓ, ਤਾਂ ਕਿ ਦਾਖਲੇ ਵੇਲੇ ਕੋਈ ਵੀ ਮੁਸ਼ਕਿਲ ਨਾ ਹੋਵੇ। ਕੀ ਕਰੀਏ, ਹਰ ਥਾਂ ਤੇ ਮੁਸ਼ਕਿਲਾਂ ਨੇ, ਲੈਣਾ ਵਿੱਚ ਲੱਗੋ, ਟੈਸਟ ਦਿਓ, ਇਹ ਕਾਗਜ਼ ਲਿਆਓ ਤੇ ਉਹ ਕਾਗਜ਼ ਲਿਆਓ, ਸਾਰੇ ਰਫੜ ਹੀ ਨੇ। ਪਰ ਦੀਦੀ ਜੀ, ਫੀਸ ਕਿੰਨੀ ਕੁ ਲੱਗੇਗੀ? ਤੁਸੀਂ ਉਸਦੀ ਫਿਕਰ ਕਿਉਂ ਕਰਦੇ ਹੋ, ਜਦਕਿ ਸਰਕਾਰੀ ਸਕੂਲਾਂ ਵਿੱਚ 5ਵੀਂ ਤੱਕ ਸਿੱਖਿਆ ਬਿਲਕੁਲ ਮੁਫਤ ਹੈ, ਔਰ ਕਿਸੇ ਕਿਸੇ ਥਾਂ ਵਿੱਚ ਤੇ
बच्चों खाना किताबा भी मुफ्त मिलदिया ने और होर बड़ी सहूलत देंदे ने। ता फिर कादी चिंता है? खर्चे की उन्नी चिंता नहीं जिन्नी चिंता वो बच्चा दी काम करके लियान वाली कमाई दी है जिस दे नाल घर दे खर्चे चलते ने। जिन्हा घरां दे खर्चे उन्हां बच्चों की कमाई दे चलते है वो की करनगे? वो किताबा खानगे या कापियां चिटनगे? देखो जी वो बच्चे तो शाम नूं या रात नूं भी पढ़ सकते ने, ए ते इरादे दी गल है, काम दे नाल नाल पढ़ाई भी हो सकती है। दीदी जी अपनी कुड़ी नूं गिनती ते मैं सिखा देंगा पर पहाड़े तुसी वेख लेना। ओ मैं सिखा देंगी, तुसी ओदे बिल्कुल भी फिकर ना करो, मेरे नाल ए लोकी तुहाडी मदद लई ते इत्थे आंदे ने। चलो हुण घर चलिए, घर जाके खाना भी तैयार करना। मैनू भी घर चलना चाहिए। सरला दीदी कल राशन कार्ड परवान दी गल कर रही सी। बन जाए तो चंगा ही है, समान सस्ता मिल जाएगा। ते पता है कनक चीनी ते क्यों राशन ते मिलता है? साड़ी समस्या एक थान टिकन दी है, आज का मिथे मिलिया ते इत्थे टिके है, कल किते होर मिलेगा ते उत्थे चल पवांगे। तुसी हुण माली नहीं हो, तुसी दिहाड़ी ते काम करन वाले मजदूर हो, ते साड़ा एक थान रहना बहुत जरूरी है। ते मैं भी ते कुछ काम करके कमा लांगी ते बच्चिया दा नाम लिखवा लांगी। जो रब नूं मंजूर है वेखो की बनदा, पर टाइम बदल दिया देर नहीं लगती। पारो बुखार हो रहे पारो, तू मैंने तमके देने है ना साहे कुत्ता रो रहा है। ओ कुत्तिया ना रो ना रो। अच्छा मैं तेनू चुप कराना। कितने जा रहा है अद्धी रात नू? ओ कुत्ते नू चुप कराण, पता नहीं बेचारा केड़ी मुसीबत विच फसिया होया है। ओ कुत्तिया दस तू मेरे नालों वध दुखी है? तारो मैनू मार दी है कुट दी है। बता भी नहीं रोता तू भी ना रो, नहीं मनिया मैं आ रहा तेनू चुप कराण। ना रो मैं आ रहा ना, हुण नहीं रोना अब्बा ने नहीं नहीं। ओ, ओ, कमाल है यार, ओ हुण ही तू रो रहा सी ते मैनू देख के भौंकण लग पिया। ओ कमाल दा बंदा है यार तू, गल तां सुन मेरी। ना ना भाई मैं तेरे सारे कपड़े मुफ्त विच प्रेस कर दूंगा। ओ भावें कोले दा भा वध गया है मैं तद भी रेट नहीं बढ़ावांगा। ओ गल सुन गल सुन, ओ मैं भुखा रह लवांगा पर तैनू इस तरह नहीं रहन देवांगा। ओ मेरिया यारा ओ खानिया ओ बेलदारा, ओ यार हुण तां भौंकना बंद कर दे। मैं भुखा रह लवांगा पर तैनू नहीं रहन देना आपां ने। अद्धी राती सिक्का ना मार। भई आपां उन्ना गल्ला कर रहे हैं, ओदे कपड़े फ्री प्रेस करने हैं आपां। चल अंदर चल। आपां नूं जवान देती है। अंदर चल। ओ अंदर तां मैं चलदा। ओ तू की कर रहे है तू सर? इस थैली दी शराब ने ते साडे घर च अग ला रखी है, टै पिया है सारी रात कुत्ते वांग पिया रहेगा। हायो मेरे रब्बा, हुण अद्धी रात किन्नू सद्दा जिहड़ा इस तूड़ी दी बोरी नूं चक के अंदर लै चले। मैं क्या शानी है साडे नाल चल खा पर हट वे रुड़पुड़ जानिया घर वाला शराबी ते दियोर उस तो भी अगे लुच्चा ते लफंगा। मैं के पर जाइए रोनू ही कानू है हैं? ओ आज फेर कोई कपड़ा सड़ गया या किसे ने पैसे कट ले? चुप कर मर जानिया, चला भरा नू चक के अंदर ले चल। ओ भाग रिया मैं भाग।
जद मैं दुकान ते पहुंचिया ओ मैनू उत्थे मिलिया ही नहीं। तेरा बेड़ा गर्क ओए देख दिने दारू पी के टल्ली होया पिया की हालत बनाई है ने अपनी है। चल भाई प्रीतम चुक इनू घर ते छड़ के आईए साडे साडे कम रह गया हुण। तेरा बेड़ा गर्क किन्नी भो पई मरदा है शराबिया नू छड़ आए। हां ਕੁੱਤਿਆਂ ਵਰਗਾ ਹਾਲ ਹੁੰਦਾ ਪਤਾ ਨਹੀਂ ਕਿਉਂ ਪੀਂਦੇ ਨੇ ਉਹ ਵੀ ਦਿਨੇ। ਨਹੀਂ ਪਰ ਤੁਹਾਨੂੰ ਦੂਜੇ ਦੇ ਪੰਗਿਆਂ ਚ ਪੈਣ ਦੀ ਕੀ ਲੋੜ ਸੀ? ਮੈਂ ਤਾਰੋ ਨੂੰ ਚੰਗੀ ਤਰ੍ਹਾਂ ਜਾਣਦੀ ਆ, ਬੜੀ ਚਾਲੂ ਏ ਉਹ। ਹਾਂ ਤੇਰੀ ਸਹੇਲੀ ਜੋ ਠਹਿਰੀ ਨਾ, ਪਰ ਤੁਸੀਂ ਉਹਦੇ ਘਰ ਦੇ ਅੰਦਰ ਕਿਉਂ ਗਏ? ਉਹ ਪੀਤਾ ਵੀ ਤਾਂ ਗਿਆ ਸੀ। ਸਾਰੇ ਮਰਦ ਇੱਕੋ ਜਿਹੇ ਹੋ, ਮੈਂ ਸਭ ਨੂੰ ਜਾਣਦੀ ਆ। ਬਸ ਬਕ ਬਕ ਨਾ ਕਰੀ ਜਾ, ਚਾਹ ਬਣਾ ਆਣਾ ਮੈਂ। ਸਾਰੇ ਮਰਦ ਇੱਕੋ ਜਿਹੇ, ਮੈਂ ਤੇ ਪਿੰਡ ਵਿੱਚ ਚੰਗੀ ਸੀ, ਇੱਥੇ ਲਿਆ ਕੇ ਪਟਕ ਦਿੱਤਾ। ਘਰ ਘਰ ਜਾ ਕੇ ਲੋਕਾਂ ਦਾ ਕੰਮ ਕਰੋ, ਉਹਨਾਂ ਦੀਆਂ ਗੰਦੀਆਂ ਗੱਲਾਂ ਸੁਣੋ। ਮੇਰੀ ਤਾਂ ਕਿਸਮਤ ਹੀ ਖਰਾਬ ਏ, ਕਿੱਥੇ ਜਾਵਾਂ, ਕਿਹਦੇ ਕੋਲ ਰੋਵਾਂ? ਉਹ ਕਿਸਮਤ ਤਾਂ ਮੇਰੀ ਫੁੱਟੀ ਹੋਈ ਏ ਜਿਹੜੀ ਮੈਂ ਵਿਧਵਾ ਵਾਂ, ਕੱਲਮ ਕੱਲੀ। ਤੂੰ ਕਿਉਂ ਰੋਨੀ ਏ? ਸੁੰਦਰ ਭਰਾ ਵਰਗਾ ਤੇਰਾ ਘਰ ਵਾਲਾ ਏ। ਵੇਖ ਮੇਰੂ, ਮੇਰੇ ਨਾਲ ਐਵੇਂ ਹਾਸੇ ਤੇ ਮਜ਼ਾਕ ਨਾ ਕੀਤੇ ਕਰ। ਰੁੱਸ ਗਈ ਏ, ਚੱਲ ਚਾਹ ਪਿਆ। ਪਤਾ ਨੀ ਕਿਉਂ ਮੈਨੂੰ ਇਹ ਤਾਰੋ ਬਿਲਕੁਲ ਚੰਗੀ ਨੀ ਲੱਗਦੀ। ਜਾਂ ਇੰਝ ਸਮਝ ਲੈ ਕਿ ਮੈਨੂੰ ਇਹਨਾਂ ਦਾ ਤਾਰੋ ਨਾਲ ਗੱਲ ਕਰਨਾ ਹੀ ਚੰਗਾ ਨੀ ਲੱਗਦਾ। ਗੁਆਂਢੀ ਹੋਣ ਦੇ ਨਾਤੇ ਆਦਮੀ ਦਾ ਫਰਜ਼ ਬਣਦਾ ਹੈ, ਹੋਰ ਕੌਣ ਜਾਣਾ ਉਹਨੂੰ ਚੁੱਕਣ ਵਾਸਤੇ? ਸਾਰੀ ਰਾਤ ਬਾਹਰ ਤਰੇਲ ਚ ਪਿਆ ਰਹਿੰਦਾ। ਉਹ ਸਭ ਤੇ ਠੀਕ ਹੈ, ਪਰ ਮੈਨੂੰ ਇਸ ਤੋਂ ਬੰਦੇ ਲੱਛਣ ਚੰਗੇ ਨਹੀਂ ਲੱਗਦੇ। ਮਟਕ ਦੀ ਹੋਈ ਤੁਰਦੀ ਏ, ਇੰਨਾ ਹਾਰ ਸ਼ਿੰਗਾਰ, ਮੈਨੂੰ ਤੇ ਪੂਰੀ ਚੁੜੇਲ ਲੱਗਦੀ ਏ। ਉਹ ਤੈਨੂੰ ਕਿਹਨੇ ਮਨਾ ਕੀਤਾ ਏ? ਤੂੰ ਵੀ ਲਾਇਆ ਕਰ ਬਿੰਦੀ ਸੁਰਖੀ, ਗੱਲਾਂ ਤੇ ਲਾਲ ਲਾਲ ਲਾਲੀ ਲਾ ਕੇ ਟਮਾਟਰ ਬਣਾ ਲੈ। ਅੱਜ ਤੁਸੀਂ ਵੇਖਿਆ ਕਿ ਦੀਦੀ ਦੇ ਸਾਥੀਆਂ ਨੇ ਜਦ ਮਜ਼ਦੂਰਾਂ ਦੀਆਂ ਮਜਬੂਰੀਆਂ ਦਾ ਜ਼ਿਕਰ ਕੀਤਾ ਤਾਂ ਸਰਲਾ ਦੀਦੀ ਨੇ ਉਹਨਾਂ ਦੀ ਗੱਲ ਮੰਨ ਲਈ, ਪਰ ਇਹ ਵੀ ਦੱਸਿਆ ਕਿ ਪੜ੍ਹਾਈ ਤੋਂ ਬਿਨਾਂ ਇਹਨਾਂ ਵਿੱਚ ਸ਼ੋਸ਼ਣ ਦੇ ਖਿਲਾਫ਼ ਲੜਨ ਦਾ ਵਿਸ਼ਵਾਸ ਨਹੀਂ ਆਏਗਾ। ਬਸਤੀ ਦੀਆਂ ਜਨਾਨੀਆਂ ਮਾਲਕਣ ਕੋਲ ਗਈਆਂ ਅਤੇ ਜਦ ਉਹਨਾਂ ਨੇ ਕਿਹਾ ਕਿ ਪੜ੍ਹੋ ਤਾਂ ਸਾਰੀਆਂ ਨੇ ਪੜ੍ਹਨ ਦਾ ਫੈਸਲਾ ਕਰ ਲਿਆ। ਉਧਰ ਮੈਡਮ ਅਜੀਤ ਕੌਰ ਨੇ ਹਿਸਾਬ ਕਿਤਾਬ ਵਿੱਚ 5 ਰੁਪਈਆਂ ਦਾ ਫ਼ਰਕ ਕੱਢਿਆ, ਛੋਟੂ ਨੂੰ ਅੱਗੇ ਤੋਂ ਖਬਰਦਾਰ ਰਹਿਣ ਦੀ ਹਿਦਾਇਤ ਦਿੱਤੀ। ਛੋਟੂ ਦੁਕਾਨਦਾਰ ਕੋਲੋਂ ਪੈਸੇ ਵਾਪਸ ਲੈ ਕੇ ਆਇਆ ਅਤੇ ਬਾਣੀਆਂ ਨੂੰ ਇਹ ਵੀ ਕਿਹਾ ਕਿ ਪਤਾ ਨਹੀਂ ਤੂੰ ਕਿੰਨੇ ਅਨਪੜ੍ਹਾਂ ਨੂੰ ਚੂਨਾ ਲਾਉਂਦਾ ਹੋਏਗਾ। ਪ੍ਰੀਤਮ ਨੂੰ ਅੱਜ ਫਿਰ ਆਪਣੇ ਅਨਪੜ੍ਹ ਰਹਿਣ 'ਤੇ ਦੁੱਖ ਹੋਇਆ ਜਦੋਂ ਬੈਂਕ ਵਿੱਚ ਉਹ ਫਾਰਮ ਨਹੀਂ ਭਰ ਸਕਿਆ। ਪ੍ਰੀਤਮ ਅਤੇ ਸ਼ਾਮਾ ਨੇ ਨਾ ਸਿਰਫ ਪੜ੍ਹਨ ਦਾ ਫੈਸਲਾ ਕੀਤਾ ਬਲਕਿ ਸਰਲਾ ਦੀਦੀ ਦੀ ਹਰ ਸੰਭਵ ਸਹਾਇਤਾ ਕਰਨ ਦੀ ਇੱਛਾ ਵੀ ਜ਼ਾਹਿਰ ਕੀਤੀ। ਬਸਤੀ ਦੀਆਂ ਔਰਤਾਂ ਨੇ ਸਰਲਾ ਦੀਦੀ ਤੋਂ ਮਾਫ਼ੀ ਮੰਗੀ ਅਤੇ ਸਰਲਾ ਦੀਦੀ ਨੇ ਉਹਨਾਂ ਨੂੰ ਬੜੇ ਕੰਮ ਦੀਆਂ ਗੱਲਾਂ ਦੱਸੀਆਂ, ਜਿੱਦਾਂ ਘਰ ਦੇ ਆਸੇ ਪਾਸੇ ਪਾਣੀ ਨਾ ਜਮ੍ਹਾਂ ਹੋਣ ਦੇਣਾ, ਸਬਜ਼ੀ ਕਿਸ ਤਰ੍ਹਾਂ ਕੱਟਣੀ ਚਾਹੀਦੀ ਹੈ, ਕੱਟਣ ਤੋਂ ਪਹਿਲਾਂ ਅਤੇ ਬਾਅਦ ਵਿੱਚ ਸਾਫ਼ ਪਾਣੀ ਨਾਲ ਧੋਣੀ ਚਾਹੀਦੀ ਹੈ, ਵਗੈਰਾ ਵਗੈਰਾ। ਸਰਲਾ ਦੀਦੀ ਨੇ ਸਾਰਿਆਂ ਕੋਲੋਂ ਪਿਛਲਾ ਪਾਠ ਸੁਣਿਆ ਅਤੇ ਅੱਗੇ ਦੀ ਪੜ੍ਹਾਈ ਸ਼ੁਰੂ ਕਰਵਾਈ। ਪੈਟਰੋਲ ਪੰਪ 'ਤੇ ਕੰਮ ਕਰਨ ਵਾਲਾ ਸ਼ੰਭੂ ਪੜ੍ਹਨ ਨਹੀਂ ਆਇਆ ਅਤੇ ਪਲੰਬਰ ਪ੍ਰੀਤਮ ਉਹਦੇ ਕੋਲ ਪਹੁੰਚਿਆ ਅਤੇ ਉਸ ਨੂੰ ਪੜ੍ਹਨ ਲਈ ਤਿਆਰ ਕਰਨ ਦੀ ਕੋਸ਼ਿਸ਼ ਕੀਤੀ। ਸੰਤੋ ਨੇ ਆਪਣੇ ਨਾਬਾਲਿਗ ਭਤੀਜੇ ਦੀ ਸ਼ਾਦੀ ਦੀ ਗੱਲ ਕੀਤੀ ਤਾਂ ਤਾਰੋ ਨੇ ਉਸ ਨੂੰ ਦੱਸਿਆ ਕਿ ਅੱਜ ਕੱਲ੍ਹ ਮੁੰਡੇ ਅਤੇ ਕੁੜੀ ਦੇ ਵਿਆਹ ਦੀ ਘੱਟ ਤੋਂ ਘੱਟ ਉਮਰ 21 ਅਤੇ 18 ਏ, ਨਹੀਂ ਤੇ ਹੱਥਕੜੀ ਵੀ ਲੱਗ ਸਕਦੀ ਏ। ਤੁਸੀਂ ਵੇਖਿਆ ਹੁਣ ਬਸਤੀ ਵਿੱਚ ਸਾਕਸ਼ਰਤਾ ਦੀ ਲਹਿਰ ਚੱਲ ਚੁੱਕੀ ਏ। ਸਾਰੇ ਸਰਲਾ ਦੀਦੀ ਕੋਲੋਂ ਆਪਣੇ ਬੱਚਿਆਂ ਨੂੰ ਸਕੂਲ ਵਿੱਚ ਦਾਖਲ ਕਰਨ ਲਈ ਸਲਾਹ ਲੈ ਰਹੇ ਨੇ। ਬਸਤੀ ਦੇ ਲੋਕਾਂ ਵਿੱਚ ਅੱਖਰ ਗਿਆਨ ਦੇ ਨਾਲ ਹੀ ਖੁਸ਼ੀਆਂ ਅਤੇ ਵਿਸ਼ਵਾਸ ਵਧਣ ਲੱਗ ਪਿਆ, ਪਰ ਧੋਬੀ ਨਸ਼ੇ ਵਿੱਚ ਟੱਲੀ ਰਿਹਾ। ਕੁੱਤਿਆਂ ਵਰਗੀ ਹਾਲਤ ਹੈ, ਕਦੇ ਨਾਲੀ 'ਤੇ ਕਦੇ ਸੜਕ 'ਤੇ ਗਿਰ ਪੈਂਦਾ ਹੈ, ਲੋਕ ਚੁੱਕ ਕੇ ਘਰ ਪਹੁੰਚਾਉਂਦੇ ਨੇ। ਸੱਚੇ ਸ਼ਰਾਬ ਬੜੀ ਭੈੜੀ ਚੀਜ਼ ਹੈ। ਖੈਰ ਰਾਮਚਰਨ ਸ਼ਰਾਬ ਛੱਡਦਾ ਹੈ ਜਾਂ ਨਹੀਂ, ਬਸਤੀ ਦੇ ਬੱਚੇ ਪੜ੍ਹ ਪਾਉਂਦੇ ਨੇ ਜਾਂ ਨਹੀਂ, ਇਹ ਤੇ ਬਾਕੀ ਬਹੁਤ ਕੁਝ ਅਸੀਂ ਵੇਖਾਂਗੇ ਅਗਲੀ ਕੜੀ ਵਿੱਚ। ਹੁਣੇ ਅਸੀਂ ਮਿਲਦੇ ਹਾਂ ਵੈਸਟ ਬੰਗਾਲ ਦੀ ਸਵਿਤਾ ਦੇਵੀ ਨੂੰ। ਮੇਰੇ ਨਾਮ ਸਵਿਤਾ ਹੈ, ਮੈਂ ਵੈਸਟ ਬੰਗਾਲ ਸੇ ਰਹਿਤੀ ਮੈਂ ਰਹਿਤੀ ਥੀ ਮੈਂ ਵਹਾਂ ਸੇ ਯਹਾਂ ਮੇਰੇ ਕੋ 15 ਸਾਲ ਹੋ ਗਈ ਰਹੇ ਥੇ।
मैं पहले मेरे को हिंदी नहीं आती थी, मैं साक्षरता अभियान से पढ़ के मैं थोड़ा हिंदी सीख ली, अब हिंदी अच्छी बोल लेती हूँ, लिख लेती हूँ। फिर मैं अपनी शीला बहन के पास आई, सिलाई का काम मैं पहले बिल्कुल ही नहीं जानती थी, साक्षरता से मैं सिलाई का काम सीखी हूँ। सिलाई का काम सीख के मेरे को बहुत अच्छा मतलब ज्ञान हो गई, मैं अब जितनी भी सिलाई का काम आती है अच्छी तरह से कर भी लेती हूँ, गिनना पढ़ना थोड़ी बहुत हिंदी लिखना सारा साफ साफ मैं आप काम कर लेती हूँ। मेरे इस काम से बहुत फ़ायदा है, मैं महीना का 1500 रुपया कमा भी लेती हूँ, इसलिए मैं अपने बच्चों का खर्चा इसी पैसे से उठाती हूँ। हमारे जैसे जो और बहनें हैं उनको और शिक्षा देती हूँ कि आप भी जाओ साक्षात में पढ़ो, कुछ सीखो, कुछ आप लोगों को भी फ़ायदा होगी। हम अपने बहनों को बताते रहती हूँ। जन करने की मंत्र ने बोले आप बना